ਸਤਿਕਾਰੀ ਯੋਗ ਪਰਮ ਸਨਮਾਨ ਦੇ ਯੋਗ ਜਬਰ ਸ਼ਦਰ ਤਖਤ ਦੇ ਮਾਲਕ ਮਾਲਕ ਕੈਨਾਤ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੀ ਗੁਰਸਵਾਰੀ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਬੜਿਆਂ ਵੱਡਿਆਂ ਭਾਗਾਂ ਵਾਲੇ ਹੋ ਜੋ ਹਜ਼ੂਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦਾ ਆਨੰਦ ਮਾਣ ਰਹੇ ਆਪਾਂ ਕੁਝ ਸਮਾਂ ਵਿਚਾਰ ਕਰਨੀ ਹੈ। ਆਪ ਸੰਗਤਾਂ ਅਸੀਸ ਬਖਸ਼ੋ, ਸਤਿਗੁਰੂ ਜੀ ਰਹਿਮਤ ਕਰਨ, ਆਪ ਵਿੱਚ ਵਰਤ ਕੇ ਇਹ ਸੇਵਾ ਲੈ ਲੈਣ, ਆਪ ਹਜ਼ੂਰ ਰਹਿਮਤਾਂ ਬਖਸ਼ਿਸ਼ਾਂ ਕਰਨ। ਸਾਰੀ ਸੰਗਤ ਅਸੀਸ ਬਖਸ਼ੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ 'ਤੇ ਦਾਸ ਨੇ ਹਾਜ਼ਰੀ ਨਹੀਂ ਸੀ ਇੱਥੇ ਭਰੀ। ਮੇਰੇ ਚਿੱਤ ਵਿੱਚ ਸੀ ਕਿ ਇੱਥੇ ਅੱਜ ਗੁਰਪੁਰਬ ਦੇ ਸੰਬੰਧ ਵਿੱਚ ਹੀ ਹਾਜ਼ਰੀ ਭਰਾਂਗੇ। ਵੈਸੇ ਕੱਲ੍ਹ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਵੀ ਸੀ, ਪਰ ਦੋ ਜਥੇ ਹੈ ਨੇ ਪਿੱਛੇ, ਆਪ ਜੀ ਨਾਲ ਸਾਂਝ ਪਾਉਣਗੇ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿੰਨੇ ਵੀ ਅਸਥਾਨ ਨੇ ਸਤਿਗੁਰੂ ਜੀ ਦੇ, ਉਹਨਾਂ ਸਾਰਿਆਂ ਵਿੱਚੋਂ ਦੋ ਅਸਥਾਨ ਬੜੇ ਵਿਸ਼ੇਸ਼ ਨੇ, ਇੱਕ ਸੁਲਤਾਨਪੁਰ ਅਤੇ ਇੱਕ ਕਰਤਾਰਪੁਰ। ਕਰਤਾਰਪੁਰ ਗੁਰੂ ਨਾਨਕ ਸਾਹਿਬ ਦਾ ਆਪਣਾ ਵਸਾਇਆ ਹੋਇਆ, ਸੁਲਤਾਨਪੁਰ ਪਹਿਲਾਂ ਵਸਦਾ ਸੀ। ਨਨਕਾਣਾ ਸਾਹਿਬ ਦੀ ਧਰਤੀ 'ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਦਾ ਸਮਾਂ ਗੁਜ਼ਾਰਿਆ। ਉਸ ਤੋਂ ਉਪਰੰਤ ਸਤਿਗੁਰੂ ਜੀ ਸੁਲਤਾਨਪੁਰ ਆਏ ਨੇ, ਇੱਥੋਂ ਹਜ਼ੂਰ ਨੇ ਪ੍ਰਚਾਰ ਸ਼ੁਰੂ ਕੀਤਾ। ਸਾਰੀਆਂ ਘਟਨਾਵਾਂ ਇੱਥੇ ਵਾਪਰੀਆਂ, ਜਿਵੇਂ ਵੇਈ ਨਦੀ ਵਿੱਚ ਜਾਣਾ, ਤਿੰਨ ਦਿਨਾਂ ਬਾਅਦ ਮੁੜ ਕੇ ਆਉਣਾ। ਇੱਥੇ ਹੀ ਸਤਿਗੁਰੂ ਜੀ ਸ਼ਮਸ਼ਾਨ ਭੂਮੀ ਵਿੱਚ ਬੈਠੇ ਸਨ ਅਤੇ ਕੁਝ ਬੋਲਦੇ ਨਹੀਂ ਸਨ, ਕਿਸੇ ਨਾਲ ਗੱਲ ਨਹੀਂ ਸਨ ਕਰਦੇ, ਅਤੇ ਪਿਤਾ ਜੀ ਹਰਦਾਸ ਵੈਦ ਨੂੰ ਲੈ ਕੇ ਆਏ ਸਨ, ਜਿਹਦਾ ਪ੍ਰਮਾਣ ਗੁਰਬਾਣੀ ਵਿੱਚ ਸਤਿਗੁਰੂ ਜੀ ਨੇ ਦਿੱਤਾ ਹੈ। ਆਪਾਂ ਅੱਜ ਇਸ ਸੰਬੰਧੀ ਵਿਚਾਰ ਕਰਾਂਗੇ ਕਿ ਸੁਲਤਾਨਪੁਰ ਕਿਵੇਂ ਗੁਰੂ ਨਾਨਕ ਸਾਹਿਬ ਦਾ ਆਉਣਾ ਹੋਇਆ। ਆਪ ਜੀ ਦੇ ਨੋਟ ਵਾਸਤੇ, ਸੁਲਤਾਨਪੁਰ ਨਾਮ ਜਿਹੜਾ ਸ਼ਹਿਰ ਦਾ, ਇਹ ਮੁਹੰਮਦ ਗਜਨਵੀ ਦੇ ਨਾਲ ਆਏ ਹੋਏ ਇੱਕ ਜਰਨੈਲ ਕਰਕੇ ਪਿਆ। ਮੁਹੰਮਦ ਗਜਨਵੀ ਨੇ 1103 ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ 3 ਸਦੀਆਂ ਪਹਿਲਾਂ 1103 ਦੇ ਵਿੱਚ ਉਹਨੇ ਹਮਲਾ ਕੀਤਾ ਹਿੰਦੁਸਤਾਨ 'ਤੇ, ਅਤੇ ਉਹਦੇ ਨਾਲ ਇੱਕ ਆਇਆ ਸੀ ਸੁਲਤਾਨ ਖਾਨ। ਉਸ ਸੁਲਤਾਨ ਖਾਨ ਜਿਹੜਾ ਸੀ, ਉਹਨੇ ਫਿਰ ਇਹ ਸ਼ਹਿਰ ਵਸਾਇਆ ਸੁਲਤਾਨਪੁਰ। ਉਹ ਲੋਧੀਆਂ ਵਿੱਚੋਂ ਸੀ, ਮੁਸਲਮਾਨਾਂ ਦੀਆਂ ਕੁਝ ਵੱਖ ਵੱਖ ਸਖਾਵਾਂ ਨੇ। ਮੁਗਲ ਬਾਅਦ ਵਿੱਚ ਆਏ ਲੋਧੀ ਮੁਸਲਮਾਨ ਪਹਿਲਾਂ ਆਏ। ਉਸ ਸੁਲਤਾਨ ਖਾਨ ਨੇ ਸੁਲਤਾਨਪੁਰ ਵਸਾਇਆ ਜੀ ਸ਼ਹਿਰ, ਅਤੇ ਏਸ਼ੀਆ ਦਾ, ਹਿੰਦੁਸਤਾਨ ਦਾ ਨਹੀਂ, ਏਸ਼ੀਆ ਦਾ ਸਭ ਤੋਂ ਵੱਡਾ ਵਿੱਦਿਆ ਦਾ ਕੇਂਦਰ ਸੁਲਤਾਨਪੁਰ ਲੋਧੀ ਬਣਿਆ। ਉਹ ਰਾਜਾ ਸ਼ਾਸਕ ਬਹੁਤ ਚੰਗਾ ਸੀ, ਉਹਦੇ ਹੀ ਅੰਸ਼ ਵੰਸ਼ ਵਿੱਚੋਂ ਇੱਥੇ ਅੱਗੇ ਫਿਰ ਦੌਲਤ ਖਾਂ ਜਿਹੜਾ ਇੱਥੋਂ ਦਾ ਨਵਾਬ ਬਣਿਆ। ਗੁਰੂ ਨਾਨਕ ਸਾਹਿਬ ਦੇ ਸਮੇਂ 1469 'ਚ ਸਤਿਗੁਰੂ ਜੀ ਦਾ ਆਗਮਨ ਹੋਇਆ, ਅਤੇ ਦੌਲਤ ਖਾਂ ਜਿਹੜਾ ਸੀ ਇਹ ਰਾਏ ਬੁਲਾਰ ਦਾ ਮਿੱਤਰ ਸੀ। ਦੌਲਤ ਖਾਂ ਅਤੇ ਰਾਏ ਬੁਲਾਰ ਦੀ ਆਪਸ 'ਚ ਮਿੱਤਰਤਾ ਹੈ, ਅਤੇ ਜਦੋਂ ਬੇਬੇ ਨਾਨਕੀ ਜੀ ਵਰ ਦੇ ਯੋਗ ਹੋ ਗਏ ਨਾ, ਭਾਵ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਜਵਾਨੀ ਦੀ ਅਵਸਥਾ 'ਚ ਆਏ, ਵਰ ਦੇ ਯੋਗ ਹੋਏ, ਅਤੇ ਉਹਨਾਂ ਦਾ ਰਿਸ਼ਤਾ ਜਿਹੜਾ ਸੀ ਰਾਏ ਬੁਲਾਰ ਨੇ ਕਰਵਾਇਆ। ਰਾਏ ਬੁਲਾਰ ਆਪਣੀ ਧੀ ਮੰਨਦਾ ਸੀ ਗੁਰੂ ਨਾਨਕ ਸਾਹਿਬ ਦਾ, ਅਤੇ ਸਤਿਕਾਰ ਬਹੁਤ ਸੀ ਕਰਦਾ,
ਸਤਿਗੁਰੂ ਜੀ ਵਾਸਤੇ ਤੇ ਸਾਰਾ ਕੁਝ ਸਮਰਪਣ ਉਹਨੇ ਕਰ ਦਿੱਤਾ ਸੀ ਤੇ ਬੇਬੇ ਨਾਨਕੀ ਜੀ ਦਾ ਵੀ ਉਹਨੇ ਬੜਾ ਸਤਿਕਾਰ ਕੀਤਾ। ਬੇਬੇ ਨਾਨਕੀ ਜੀ ਉਹਨਾਂ ਦਾ ਵਿਵਾਹ ਭਾਈਆ ਜੈ ਰਾਮ ਸੁਲਤਾਨਪੁਰ ਦੇ ਰਹਿਣ ਵਾਲੇ ਨੇ ਦੌਲਤ ਖਾਂ ਦੇ ਜ਼ਰੀਏ ਇਹ ਰਿਸ਼ਤਾ ਹੋਇਆ ਤੇ ਭਾਈਆ ਜੈ ਰਾਮ ਜੀ ਦੇ ਨਾਲ ਬੇਬੇ ਨਾਨਕੀ ਜੀ ਦਾ ਵਿਵਾਹ ਹੋ ਗਿਆ। ਉਸ ਤੋਂ ਬਾਅਦ ਭਰਾ ਜਿਹੜੇ ਨੇ ਪੁਰਾਣੇ ਸਮਿਆਂ ਦੀ ਇਹ ਰਵਾਇਤ ਹੈ, ਅੱਜ ਦਾ ਤਾਂ ਚਲੋ ਪਤਾ ਨਹੀਂ ਕਿ ਭਰਾ ਜਿਹੜੇ ਸਨ ਉਹ ਆਪਣੀ ਭੈਣ ਨੂੰ ਕੁਝ ਮਹੀਨਿਆਂ ਬਾਅਦ ਲੈਣ ਵਾਸਤੇ ਜਾਇਆ ਕਰਦੇ ਸਨ ਤੇ ਜਦੋਂ ਬੇਬੇ ਨਾਨਕੀ ਜੀ ਦੇ ਘਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗਏ ਉਦੋਂ ਕੋਈ ਟੈਲੀਫੋਨ ਦਾ ਜ਼ਮਾਨਾ ਨਹੀਂ ਸੀ ਵੀ ਪਹਿਲਾਂ ਦੱਸ ਕੇ ਜਾਣਾ। ਰਿਸ਼ਤੇਦਾਰ ਆਉਂਦੇ ਸਨ ਤੇ ਅਚਨਚੇਤ ਹੀ ਕੋਈ ਕੋਈ ਤਾਰ ਪਾ ਦਿਆ ਕਰਦਾ ਸੀ ਚਿੱਠੀ, ਪਰ ਉਸ ਸਮੇਂ ਸ਼ਾਇਦ ਚਿੱਠੀ ਵੀ ਨਹੀਂ ਜਾਂਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਤੇ ਦਰਵਾਜ਼ਾ ਜਦੋਂ ਖੜਕਾਇਆ ਤੇ ਦਰਵਾਜ਼ੇ ਵਿੱਚੋਂ ਬੂਹਾ ਖੋਲ੍ਹਿਆ, ਬੇਬੇ ਨਾਨਕੀ ਜੀ ਨੇ ਆਪ ਜਦੋਂ ਵੇਖਿਆ ਗੁਰੂ ਨਾਨਕ ਸਾਹਿਬ ਦਰਵਾਜ਼ੇ ਤੇ ਖੜ੍ਹੇ ਨੇ ਤੇ ਗੁਰਮੁਖੋ ਆਪਣੇ ਤੋਂ 5 ਸਾਲ ਛੋਟੇ ਭਰਾ ਨੂੰ ਬੇਬੇ ਨਾਨਕੀ ਜੀ ਨੇ ਚਰਨਾਂ ਤੇ ਨਮਸਕਾਰ ਕੀਤਾ, ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਨਾਨਕ ਸਾਹਿਬ ਨੇ ਅੱਗੋਂ ਮੱਥਾ ਫੜ ਲਿਆ। ਕਹਿਣ ਲੱਗੇ, ਬੇਬੇ ਇਹ ਕੀ ਕਰਨੀ ਪਈ ਹੈ, ਮੈਂ ਤੇਰਾ ਛੋਟਾ ਭਰਾ ਵਾਂ। ਤੇ ਬੇਬੇ ਨਾਨਕੀ ਜੀ ਨੇ ਆਖਿਆ, ਨਹੀਂ ਨਹੀਂ, ਤੂੰ ਲੋਕਾਂ ਦਾ ਵਾਸਤੇ ਲੋਕਾਂ ਦੀ ਨਜ਼ਰ ਦੇ ਵਿੱਚ ਮੇਰਾ ਵੀਰ ਹੈ, ਪਰ ਅਸਲ ਵਿੱਚ ਮੈਂ ਤੈਨੂੰ ਆਪਣਾ ਪੀਰ ਮੰਨਿਆ। ਤੇ ਸਾਰੀ ਜ਼ਿੰਦਗੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਭ ਤੋਂ ਪਹਿਲਾਂ ਪਛਾਣਿਆ ਬੇਬੇ ਨਾਨਕੀ ਜੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਲੈ ਕੇ, ਗੁਰੂ ਨਾਨਕ ਸਾਹਿਬ ਮਹਾਰਾਜ ਬੇਬੇ ਨਾਨਕੀ ਨੂੰ ਲੈ ਕੇ ਜਦੋਂ ਆ ਗਏ ਨਾ ਨਨਕਾਣਾ ਸਾਹਿਬ, ਆਪਣੇ ਘਰ ਆ ਗਏ, ਉਦੋਂ ਫਿਰ ਰਾਏ ਗੁਲਾਰ ਨੂੰ ਮਿਲਣ ਵਾਸਤੇ ਗਏ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ। ਕੁਝ ਸਮਾਂ ਬੀਤ ਗਿਆ, ਰਾਏ ਗੁਲਾਰ ਜੀ ਨੇ ਆਖਿਆ ਕਿ ਮੈਂ ਤੁਹਾਡੇ ਦੋਨਾਂ ਦੇ ਨਾਲ ਇੱਕ ਗੱਲ ਕਰਨੀ ਇਕੱਲਿਆਂ ਦੇ ਨਾਲ। ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੂੰ ਆਖਣ ਲੱਗੇ ਕਿ ਤੁਸੀਂ ਨਾ ਇੱਕ ਕੰਮ ਕਰੋ, ਨਾਨਕ ਨੂੰ ਆਪਣੇ ਨਾਲ ਲੈ ਜਾਓ, ਇਹਨੂੰ ਨਿੱਤ ਦੀਆਂ ਝਿੜਕਾਂ ਇਹਦਾ ਬਾਪੂ ਦਿੰਦਾ ਤੇ ਮੈਨੂੰ ਇਹ ਗੱਲ ਚੁੱਭਦੀ ਬੜੀ ਹੈ। ਵੇਖੋ ਗੁਰਮੁਖੋ, ਪਿਤਾ ਕਲਿਆਣ ਦਾਸ ਜੀ ਨੇ ਨਾ ਇੱਕ ਦਿਨ ਪੰਡਿਤ ਹਰਦਿਆਲ ਜੀ ਨੂੰ ਆਖਿਆ ਸੀ, ਲੰਘਦਿਆਂ ਨੂੰ ਆਖਿਆ ਕਿ ਤੁਸੀਂ ਤੇ ਕਹਿ ਕੇ ਗਏ ਸੀ ਇਹਦੇ ਸਿਰ ਤੇ ਛਤਰ ਝੂਲਿਆ ਕਰਨਗੇ ਤੇ ਇਹ ਤਾਂ ਮੇਰਾ ਸਭ ਕੁਝ ਘਰ ਦਾ ਗਵਾਈ ਜਾਂਦਾ, ਕਿਹੜੇ ਛਤਰਾਂ ਦੀ ਗੱਲ ਤੁਸੀਂ ਕੀਤੀ? ਤੇ ਹਰਦਿਆਲ ਪੰਡਿਤ ਨੇ ਆਖਿਆ, ਛਤਰ ਤੇ ਅੱਜ ਵੀ ਉਹਦੇ ਸਿਰ ਤੇ ਝੁੱਲਦਾ ਪਿਆ ਹੈ, ਪਰ ਪਿਤਾ ਕਲਿਆਣ ਦਾਸ ਜੀ ਤੁਹਾਨੂੰ ਅੰਤ ਵੇਲੇ ਜਾ ਕੇ ਪਤਾ ਲੱਗੇਗਾ, ਉਹਨਾਂ ਚਿਰ ਤੁਹਾਨੂੰ ਪਛਾਣ ਨਹੀਂ ਆਉਣੀ। ਪੰਡਿਤ ਹਰਦਿਆਲ ਵੀ ਪਹੁੰਚੀ ਹੋਈ ਸੀ। ਗੁਰਮੁਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੋਂ ਚੱਲ ਪਏ। ਪਿਤਾ ਜੀ ਨੇ ਆਗਿਆ ਦੇ ਦਿੱਤੀ ਤੇ ਭੈਣ ਨਾਨਕੀ ਨੇ ਆਖਿਆ, ਮੈਂ ਇਹਨੂੰ ਨਾਲ ਲੈ ਕੇ ਚੱਲੀ ਹਾਂ। ਤੇ ਰਾਏ ਗੁਲਾਰ ਨੇ ਦੌਲਤ ਖਾਂ ਨੂੰ ਆਖਿਆ ਕਿ ਤੂੰ ਗੁਰੂ ਨਾਨਕ ਨੂੰ ਇੱਥੇ ਕੰਮ ਦਿਵਾਉਣਾ, ਨੌਕਰੀ ਦਿਵਾਉਣੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਏ, ਬੇਬੇ ਨਾਨਕੀ ਜੀ ਦੇ 2 ਘਰ ਸਨ, ਚਲੋ ਅੱਜ ਤਾਂ ਖੈਰ ਢਾ ਦਿੱਤੇ ਗਏ ਨੇ, ਪਰ ਗੁਰਮੁਖੋ ਬਰਤਾਨੀਆ ਦੇ ਵਿੱਚ ਅਜੇ ਵੀ ਕਈ ਇਹੋ ਜਿਹੇ ਪਿੰਡ ਨੇ ਜਿਨ੍ਹਾਂ ਨੂੰ ਵਿਰਾਸਤ ਦੇ ਤੌਰ 'ਤੇ ਸੰਭਾਲ ਕੇ ਰੱਖਿਆ ਜਾ ਗਿਆ ਅਤੇ ਸਾਡੇ ਇੱਥੇ ਡਿਵੈਲਪ ਕਰਨ ਦੇ ਚੱਕਰ ਦੇ ਵਿੱਚ ਅਤੇ ਨਵੀਂਕਰਨ ਦੇ ਚੱਕਰ ਵਿੱਚ ਸਾਰਾ ਕੁਝ ਪੁਰਾਣਾ ਗਵਾ ਦਿੱਤਾ ਗਿਆ। ਖੈਰ, ਗੁਰੂ ਨਾਨਕ ਸਾਹਿਬ ਦੀ ਭੈਣ ਬੇਬੇ ਨਾਨਕੀ ਜੀ ਦੇ 2 ਘਰ ਨੇ ਅਤੇ ਬੇਬੇ ਨਾਨਕੀ ਜੀ ਨੇ ਵੱਡਾ ਘਰ ਗੁਰੂ ਨਾਨਕ ਸਾਹਿਬ ਨੂੰ ਦਿੱਤਾ, ਆਪ ਛੋਟੇ ਘਰ ਵਿੱਚ ਚਲੇ ਗਏ ਅਤੇ ਦੌਲਤ ਖਾਂ ਕੋਲ ਲੈ ਕੇ ਗਏ ਭਾਈਆ ਜੈ ਰਾਮ ਜੀ ਅਤੇ ਮੋਦੀ ਦੀ ਨੌਕਰੀ ਦਵਾਈ। ਹੁਣ ਮੈਂ ਇੱਥੇ ਬੇਨਤੀ ਕਰਦੇ ਹਾਂ, ਮੋਦੀ ਦੀ ਨੌਕਰੀ ਜਿਹੜੀ ਹੈ ਨਾ, ਇਹ ਕੋਈ ਛੋਟੀ ਮੋਟੀ ਨੌਕਰੀ ਨਹੀਂ ਕਿ ਇੱਕ ਆਮ ਦੁਕਾਨਦਾਰ ਦੀ ਨੌਕਰੀ ਨਹੀਂ, ਮੋਦੀ ਦੀ ਨੌਕਰੀ। ਮੋਦੀ ਦੀ ਜ਼ਿੰਮੇਵਾਰੀ ਕੀ ਹੈ? ਰਾਜੇ ਤੋਂ ਬਾਅਦ ਰਾਜੇ ਦੇ ਖਜ਼ਾਨੇ ਵਿੱਚੋਂ ਜਿੰਨਾ ਵੀ ਅਨਾਜ ਜਾਣਾ ਹੈ, ਰਾਜੇ ਦੇ ਫੌਜ ਵਾਸਤੇ ਜਿੰਨੀ ਰਸਤ ਜਾਣੀ ਹੈ, ਫੌਜਦਾਰਾਂ ਵਾਸਤੇ ਜਿੰਨਾ ਅਨਾਜ ਜਾਣਾ ਹੈ, ਸਾਰੇ ਰਾਜ ਦੇ ਵਿੱਚ ਜਿੰਨਾ ਵੀ ਅਨਾਜ ਸਪਲਾਈ ਹੋਣਾ ਹੈ, ਉਹਨਾਂ ਸਾਰਿਆਂ ਦੇ ਸਭ ਤੋਂ ਉੱਪਰਲੀ ਰੇਖ ਦੇ ਰੱਖਣ ਵਾਲਾ ਮੋਦੀ ਹੋਇਆ ਕਰਦਾ ਸੀ। ਅਤੇ ਗੁਰੂ ਨਾਨਕ ਸਾਹਿਬ ਛੋਟੀ ਪੋਸਟ 'ਤੇ ਨਹੀਂ ਸਨ, ਰਾਜੇ ਤੋਂ ਬਾਅਦ 2 ਨੰਬਰ 'ਤੇ ਰਾਜੇ ਦੇ ਅੰਨ ਦੇ ਭੰਡਾਰ ਨੂੰ ਸੰਭਾਲਣ ਵਾਲੇ ਸਨ ਗੁਰੂ ਨਾਨਕ ਸਾਹਿਬ। ਅਤੇ ਗੁਰਮੁਖੋ, ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੇ ਕੰਮ ਸੰਭਾਲਿਆ ਨਾ,
ਤੇ ਉਹਨਾਂ ਨੇ ਕੰਮ ਕੀ ਕੀਤਾ ਕਿ ਮੋਦੀ ਜਿਹੜੇ ਹੁੰਦੇ ਸਨ ਪੁਰਾਣੇ ਉਹਨਾਂ ਕੋਲ ਆ ਕੇ ਜਿਹੜੇ ਫੌਜਦਾਰ ਸਨ ਫੌਜ ਦੇ ਵੱਡੇ ਅਫਸਰ ਕਹਿ ਲਓ ਕੋਈ ਜਰਨੈਲ ਕਹਿ ਲਓ ਉਹਨਾਂ ਨੇ ਨਾ ਬਿਨਾਂ ਕਿਸੇ ਹਿਸਾਬ ਤੋਂ ਅਨਾਜ ਚੁੱਕ ਕੇ ਚੁਕਾ ਕੇ ਲੈ ਜਾਣਾ ਇਸ ਚੀਜ਼ ਦਾ ਘਾਟਾ ਪੈ ਜਾਂਦਾ ਸੀ ਰਾਜਕੋਸ਼ ਨੂੰ ਗੁਰੂ ਨਾਨਕ ਸਾਹਿਬ ਨੇ ਇਸ ਚੀਜ਼ ਨੂੰ ਬੰਦ ਕੀਤਾ ਉਹਨਾਂ ਆਖਿਆ ਨਾ ਕਿਸੇ ਨੂੰ ਘੱਟ ਅਤੇ ਨਾ ਕਿਸੇ ਨੂੰ ਵੱਧ ਸਭ ਨੂੰ ਬਰਾਬਰ ਤੋਲਿਆ ਜਾਏਗਾ ਇਹ ਦੁਕਾਨ ਚਲਾਉਣ ਦੀ ਪਰਿਭਾਸ਼ਾ ਗੁਰੂ ਨਾਨਕ ਸਾਹਿਬ ਨੇ ਸਿਖਾਈ ਵੀ ਨਾ ਤਗੜੇ ਤੋਂ ਡਰ ਕੇ ਵੱਧ ਉਹਨੂੰ ਦੇਣਾ ਹੈ ਅਤੇ ਨਾ ਮਾੜੇ 'ਤੇ ਅਤਿਆਚਾਰ ਕਰਕੇ ਘੱਟ ਉਹਨੂੰ ਤੋਲਣਾ ਹੈ ਇਹ ਤਾਂ ਸਿੱਖਣਾ ਚਾਹੀਦਾ ਨਾ ਜੇ ਮੰਨ ਲਓ ਆਪਾਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਸੁਲਤਾਨਪੁਰ ਸਾਹਿਬ ਗਏ ਅਸੀਂ ਸੰਗਤ ਵੀ ਲੈ ਕੇ ਗਏ ਅਸੀਂ ਆਪਣੀ ਗੱਡੀ ਲੈ ਕੇ ਗਏ ਖਰਚਾ ਕੀਤਾ ਪਰ ਸੰਗਤ ਲੈ ਕੇ ਜਾਣ ਦਾ ਗੁਰੂ ਨਾਨਕ ਸਾਹਿਬ ਨੂੰ ਨਮਸਕਾਰ ਕਰਨ ਦਾ ਤਾਂ ਹੀ ਫਾਇਦਾ ਹੈ ਜੇ ਗੁਰੂ ਨਾਨਕ ਸਾਹਿਬ ਦੀ ਇਸ ਗੱਲ 'ਤੇ ਪਹਿਰਾ ਵੀ ਦਿੱਤਾ ਜਾਏ ਇੱਕ ਤਾਂ ਮਨੁੱਖ ਸੌਦਾ ਵੇਚਣ ਲੱਗਿਆ ਕੰਮ ਕਰਨ ਲੱਗਿਆ ਹੇਰੀਆਂ ਫੇਰੀਆਂ ਕਰੇ ਅਤੇ ਫਿਰ ਗੁਰੂ ਨਾਨਕ ਸਾਹਿਬ ਦਾ ਸਿੱਖ ਤਾਂ ਨਹੀਂ ਨਾ ਹੋ ਸਕਦਾ ਭਾਵੇਂ ਸੁਲਤਾਨਪੁਰ ਛੱਡ ਕੇ ਨਨਕਾਣਾ ਸਾਹਿਬ ਕਿਉਂ ਨਾ ਚੱਲ ਜਾਏ ਉਹ ਤਾਂ ਨਹੀਂ ਨਾ ਪ੍ਰਵਾਨ ਹੋ ਸਕਦਾ ਗੁਰੂ ਨਾਨਕ ਸਾਹਿਬ ਨੇ ਜਿਸ ਚੀਜ਼ ਨੂੰ ਬੰਦ ਕੀਤਾ ਉਸ ਚੀਜ਼ ਨੂੰ ਲੈ ਕੇ ਦੁਬਾਰਾ ਤੁਰਨ ਵਾਲਾ ਲੋਕਾਂ ਦੇ ਹੱਕ ਮਾਰਨ ਵਾਲਾ ਟਾਂਕੇ ਲਾਉਣ ਵਾਲਾ ਕਿੱਥੋਂ ਸਿੱਖ ਹੋ ਜਾਏਗਾ ਜੀ ਕਦੇ ਨਹੀਂ ਪ੍ਰਵਾਨ ਹੋਣਾ ਉਹਨੇ ਗੁਰੂ ਨਾਨਕ ਸਾਹਿਬ ਨੇ ਚੀਜ਼ ਨੂੰ ਬੰਦ ਕੀਤਾ ਨਾ ਘੱਟ ਤੋਲਣਾ ਅਤੇ ਨਾ ਕਿਸੇ ਨੂੰ ਵੱਧ ਦੇਣਾ ਫਿਰ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ 13-13 ਤੋਲਿਆ ਅਤੇ ਗੁਰਮੁਖੋ ਉਸ ਵੇਲੇ ਇਹ ਸ਼ਿਕਾਇਤਾਂ ਹੋਈਆਂ ਕਿ ਇੱਥੇ ਤਾਂ ਘਾਟਾ ਘਾਟਾ ਹੋ ਰਿਹਾ ਹੈ ਇਤਿਹਾਸਕਾਰਾਂ ਨੇ ਸ਼ਬਦ ਲਿਖੇ ਕਿ ਦੋ ਵਾਰੀ ਹਿਸਾਬ ਹੋਇਆ ਦੋਨੋਂ ਵਾਰੀ ਨਫ਼ਾ ਗੁਰੂ ਨਾਨਕ ਸਾਹਿਬ ਦੇ ਹੱਕ ਵਿੱਚ ਨਿਕਲ ਆਇਆ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ ਜੇ ਤੈਨੂੰ ਤਵਾਰ ਕੋਈ ਨਹੀਂ ਅਸੀਂ ਤੇਰੀ ਨੌਕਰੀ ਨਹੀਂ ਕਰਨੀ ਉਹਨੇ ਬਹੁਤ ਜੀ ਹੱਥ ਪੱਲਾ ਜੋੜਿਆ ਦੌਲਤ ਖਾਂ ਨੂੰ ਪਤਾ ਲੱਗ ਗਿਆ ਸੀ ਕੋਈ ਆਮ ਨਹੀਂ ਪਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਨਹੀਂ ਅਸੀਂ ਦੁਕਾਨਦਾਰੀ ਕਰਨ ਵਾਸਤੇ ਥੋੜ੍ਹੀ ਆਏ ਅਸੀਂ ਤਾਂ ਸੰਸਾਰ ਦੀ ਇਸ ਦੁਕਾਨ ਨੂੰ ਚਲਾਉਣ ਆਏ ਹਾਂ ਇਸ ਸੰਸਾਰ ਰੂਪੀ ਦੁਕਾਨ ਦੇ ਵਿੱਚ ਜਿਹੜੀਆਂ ਹੇਰੀਆਂ ਫੇਰੀਆਂ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਅਸੀਂ 13-13 ਬਰਾਬਰ ਕਰਨ ਵਾਸਤੇ ਆਏ ਹਾਂ ਗੁਰੂ ਨਾਨਕ ਸਾਹਿਬ ਜੀ ਨੇ ਉੱਥੋਂ ਇਹ ਛੱਡ ਦਿੱਤਾ ਕੰਮ ਗੁਰਮੁਖੋ ਭਾਈਆ ਜੈ ਰਾਮ ਜੀ ਉਹ ਗਏ ਗੁਰੂ ਨਾਨਕ ਸਾਹਿਬ ਦੇ ਕੋਲ ਕਹਿਣ ਲੱਗੇ ਆਪ ਜੀ ਛੱਡਣ ਕਿਉਂ ਲੱਗੇ ਹੋ ਗੁਰੂ ਨਾਨਕ ਸਾਹਿਬ ਨੇ ਆਖਿਆ ਅਸੀਂ ਇਹ ਹੁਣ ਕੰਮ ਨਹੀਂ ਕਰਨਾ ਇੱਥੇ ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਨੇ ਧਿਆਨ ਧਰਿਆ ਕਾਹਦਾ ਧਿਆਨ ਧਰਿਆ ਜੀ ਉਸ ਸੱਚਖੰਡ ਦਾ ਧਿਆਨ ਧਰਿਆ ਉਸ ਨਿਰੰਕਾਰ ਦਾ ਧਿਆਨ ਧਰਿਆ ਜਿਹਦੇ ਸਵਰੂਪ ਨੇ ਦਾਸ ਨੇ ਹਰਿਆਣੇ ਵੀ ਇੱਕ ਬੇਨਤੀ ਕੀਤੀ ਕਿ ਤੁਸੀਂ ਸੁਣਿਆ ਹੋਣਾ ਕਈਆਂ ਤੋਂ ਕਈਆਂ ਵਿਦਵਾਨਾਂ ਪ੍ਰਚਾਰਕਾਂ ਤੋਂ ਵੀ ਸੁਣਿਆ ਹੋਣਾ ਕਿ ਗੁਰੂ ਨਾਨਕ ਸਾਹਿਬ ਇੱਕ ਆਮ ਲੀਡਰ ਸਨ ਇੱਕ ਆਮ ਕੌਮ ਦੇ ਆਗੂ ਸਨ ਪਰ ਕੀ ਇਹ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੰਨਦੇ ਨੇ ਵੀ ਗੁਰੂ ਨਾਨਕ ਸਾਹਿਬ ਨੂੰ ਕਿਵੇਂ ਮੰਨੀਏ ਗੁਰੂ ਨਾਨਕ ਸਾਹਿਬ ਕੌਣ ਸਨ ਕਿਵੇਂ ਮੰਨੀਏ ਗੁਰੂ ਨਾਨਕ ਸਾਹਿਬ ਨੂੰ ਆਮ ਮਨੁੱਖ ਮੰਨੀਏ ਕਿ ਆਮ ਪ੍ਰਚਾਰਕ ਮੰਨੀਏ ਜਾਂ ਉਹਨੂੰ ਨਿਰੰਕਾਰ ਮੰਨੀਏ ਫਿਰ ਨਿਰੰਕਾਰ ਤੇ ਪਰਮ ਸ਼ਕਤੀ ਏ ਨਿਰੰਕਾਰ ਉਹ ਹੈ ਜਿਹਦੇ ਹੱਥ ਵਿੱਚ ਇਕੱਲੀ ਪ੍ਰਿਥਵੀ ਨਹੀਂ ਜਿਹਦੇ ਹੱਥ ਵਿੱਚ ਇਕੱਲਾ ਸੌਰਿਆ ਮੰਡਲ ਨਹੀਂ ਜਿਹਦੇ ਹੱਥ ਵਿੱਚ ਇੱਕ ਗਲੈਕਸੀ ਇੱਕ ਬ੍ਰਹਿਮੰਡ ਨਹੀਂ ਪੂਰੀ ਸ੍ਰਿਸ਼ਟੀ ਉਹਦੇ ਹੱਥ 'ਚੋਂ ਸੰਚਾਲਕ ਹੋ ਰਹੀ ਹੈ ਜਿਹਦੇ ਹੱਥ ਵਿੱਚ ਸਾਰਿਆਂ ਦਾ ਕੰਟਰੋਲ ਹੈ ਉਹ ਹੈ ਨਿਰੰਕਾਰ ਅਤੇ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਗੁਰੂ ਨਾਨਕ ਸਾਹਿਬ ਕੌਣ ਨੇ ਅਤੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ ਇਸ ਗੱਲ ਨੂੰ ਤਾਂ ਸਾਰੀ ਦੁਨੀਆ ਮੰਨਦੀ ਹੈ ਵੀ ਜੋਤ ਸਰੂਪ ਪਰਮਾਤਮਾ ਸ੍ਰਿਸ਼ਟੀ ਦਾ ਸੰਚਾਲਕ ਹੈ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ ਵੀ ਜੋਤ ਰੂਪ ਪਰਮੇਸ਼ਰ ਹੀ ਗੁਰੂ ਨਾਨਕ ਹੈ ਅਤੇ ਹੁਣ ਆ ਜਾਈਏ ਭਾਈ ਗੁਰਦਾਸ ਜੀ ਵੱਲ ਅਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਸਤਿਗੁਰ ਨਾਨਕ ਦਿਓ ਹੈ ਨਿਰੰਕਾਰ ਆਕਾਰ ਬਣਾਇਆ ਨਿਰੰਕਾਰ ਨੇ ਆਕਾਰ ਧਾਰਨ ਕੀਤਾ ਨਿਰੰਕਾਰ ਨੇ ਆਕਾਰ ਸਰੀਰ ਧਾਰਨ ਕੀਤਾ ਅਤੇ ਇੱਕ ਗੁਰਮੁਖ ਪਿਆਰਾ ਹੋਰ ਕਹਿਣ ਲੱਗਾ ਜੀ ਵੇਖੋ ਸਰੀਰ ਤਾਂ ਸਾਰਿਆਂ ਦੇ ਵਿੱਚ ਹੀ ਨਿਰੰਕਾਰ ਵੱਸਦਾ ਸਾਰਿਆਂ ਦੇ ਵਿੱਚ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ ਗੱਲ ਠੀਕ ਹੈ ਵੀ ਸਾਰਿਆਂ ਦੇ ਅੰਦਰ ਨਿਰੰਕਾਰ ਜੀ ਦੋ ਜੋਤ ਹੈ ਫਿਰ ਗੁਰੂ ਨਾਨਕ ਸਾਹਿਬ ਵਿਸ਼ੇਸ਼ ਕਿਉਂ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਹੈ ਸਾਰਿਆਂ ਦੇ ਅੰਦਰ ਜ਼ਰੂਰ ਪਰ ਪ੍ਰਗਟ ਨਹੀਂ ਸਾਰਿਆਂ ਦੇ ਅੰਦਰ ਜੇ ਸਾਰਿਆਂ ਦੇ ਅੰਦਰ ਜੋਤ ਪ੍ਰਗਟ ਹੋਵੇ ਤਾਂ ਲੋਕ ਇੱਕ ਦੂਜੇ ਨਾਲ ਈਰਖਾ ਕਿਉਂ ਕਰਨਗੇ ਫਿਰ ਦੋ ਭਰਾਵਾਂ ਦੇ ਘਰ ਦੇ ਵਿੱਚ ਕੰਧ ਕਿਵੇਂ ਨਿਕਲ ਜਾਏ
ਦੋ ਪਰਾਏ ਇੱਕ ਦੂਜੇ ਨੂੰ ਭੂਰੀਆਂ ਵੱਟ ਕੇ ਕਿਉਂ ਲੰਘਣ? ਜੇ ਦੁਨੀਆਂ ਦੇ ਸਾਰੇ ਲੋਕਾਂ ਅੰਦਰ ਜੋਤ ਪ੍ਰਗਟ ਹੋ ਜਾਏ, ਬਾਰਡਰ ਕਿਉਂ ਬਣਨ? ਲੋਕ ਰਾਤ ਨੂੰ ਆਪਣੇ ਨਾਲ ਪਿਸਤੌਲਾਂ ਤੇ ਹਥਿਆਰ ਲੈ ਕੇ ਕਿਉਂ ਚੱਲਣ? ਖਤਰਾ ਕਿਉਂ ਰਹਿ ਜੇ? ਕਿਉਂਕਿ ਰੱਬ ਤਾਂ ਕਿਸੇ ਦਾ ਵੈਰੀ ਨਹੀਂ ਹੈ। ਅਸਲ ਦੇ ਵਿੱਚ ਜੋਤ ਸਾਰਿਆਂ ਅੰਦਰ ਪ੍ਰਗਟ ਨਹੀਂ ਹੋਈ, ਗੁਰ ਸਾਖੀ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਗਵਾਹੀ ਦੇ ਨਾਲ, ਗੁਰੂ ਦੇ ਕੋਲ ਆਉਣ ਦੇ ਨਾਲ ਹੀ ਜੋਤ ਪ੍ਰਗਟ ਹੁੰਦੀ ਹੈ। ਪਰ ਗੁਰੂ ਨਾਨਕ ਸਾਹਿਬ ਵਿਸ਼ੇਸ਼ ਨੇ, ਉਹ ਜੋਤ ਰੂਪ ਆਪ ਨੇ। ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਵੀ ਤੇਰੇ ਵਿੱਚ ਜੋਤ ਹੈ, ਅਤੇ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ ਗੁਰੂ ਨਾਨਕ ਸਾਹਿਬ ਆਪ ਜੋਤ ਦਾ ਸਵਰੂਪ ਨੇ, ਨਿਰੰਕਾਰ ਆਕਾਰ ਬਣਾਇਆ। ਗੁਰੂ ਨਾਨਕ ਸਾਹਿਬ ਜੀ ਨੇ ਵੇਈ ਨਦੀ ਵਿੱਚ ਚੁੱਭੀ ਲਾਈ, ਅਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਬਾਬਾ ਪੈਦਾ ਸੱਚਖੰਡ ਨੌ ਨਿਦ ਨਾਮ, ਗਰੀਬੀ ਪਾਈ ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਿਛਾਈ। ਸੱਚਖੰਡ ਪੈਦੇ ਜਾਏ ਕਹਿ ਨੌਨਿਦ ਨਾਮ, ਗਰੀਬੀ ਪਾਈ। ਗੁਰੂ ਨਾਨਕ ਸਾਹਿਬ ਜੀ ਨੇ ਚੁੱਭੀ ਲਾਈ ਤੇ ਤਿੰਨ ਦਿਨ ਵਈ ਵਿੱਚੋਂ ਬਾਹਰ ਨਹੀਂ ਆਏ। ਗੁਰਮੁਖੋ ਨੌਕਰ ਘਰ ਆਇਆ, ਉਹਨੇ ਆ ਕੇ ਬੇਬੇ ਨਾਨਕੀ ਜੀ ਨੂੰ ਆਖਿਆ ਕਿ ਆਪ ਜੀ ਦੇ ਭਰਾਤਾ ਪਾਣੀ ਉਹਨਾਂ ਨੂੰ ਰੋੜ ਕੇ ਲੈ ਗਿਆ। ਉਸੇ ਵੇਲੇ ਗੁਰੂ ਨਾਨਕ ਸਾਹਿਬ ਦੀ ਭੈਣ ਕਹਿਣ ਲੱਗੀ, ਦੁਨੀਆਂ ਦੇ ਵਿੱਚ ਕੋਈ ਸਮੁੰਦਰ ਦਰਿਆ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੇਰੇ ਵੀਰ ਨੂੰ ਰੋੜ ਕੇ ਲੈ ਜਾਏ। ਜਿਹਨੂੰ ਸਮੁੰਦਰ ਰਾਹ ਦਿੰਦੇ ਨੇ, ਜਿਹਨਾਂ ਦੁਨੀਆਂ ਨੂੰ ਤਾਰਨ ਆਇਆ, ਉਹਨੂੰ ਪਾਣੀ ਕਿਵੇਂ ਰੋੜ ਲਏਗਾ? ਗੁਰਮੁਖੋ ਪੈ ਵਿੱਚ ਪਵਨ ਵਹਿ ਸਤ ਪਾਓ, ਵਾਓ ਪੈ ਵਿੱਚ ਚੱਲਣਾ ਲੱਖ ਦਰਿਆਓ। ਜਿਹਦੇ ਪੈ ਵਿੱਚ ਲੱਖਾਂ ਦਰਿਆ ਚੱਲਦੇ ਪਏ ਨੇ, ਉਸ ਨਿਰੰਕਾਰ ਨੂੰ ਰੋੜਨ ਵਾਲਾ ਕਿਹੜਾ ਦਰਿਆ ਆ ਗਿਆ ਜੀ? ਗੁਰੂ ਨਾਨਕ ਸਾਹਿਬ ਤੀਜੇ ਦਿਨ ਨਿਕਲੇ, ਇਤਿਹਾਸ ਨੇ ਇਹਨਾਂ ਸ਼ਬਦਾਂ ਨੂੰ ਸੰਭਾਲਿਆ ਹੋਇਆ। ਤੀਜੇ ਦਿਨ ਨਿਕਲੇ ਭੈਣ ਨਾਨਕੀ ਜੀ ਨੇ, ਸਾਰੇ ਡੋਲ ਗਏ, ਭਾਈਆ ਜੈ ਰਾਮ ਜੀ ਸਣੇ ਸਾਰੇ ਡੋਲ ਗਏ। ਪਰ ਬੇਬੇ ਨਾਨਕੀ ਨੇ ਆਖਿਆ ਮੇਰਾ ਵੀਰ ਜ਼ਰੂਰ ਆਏਗਾ। ਗੁਰੂ ਨਾਨਕ ਸਾਹਿਬ ਆਏ ਪਰ ਚੁੱਪ ਹੋ ਗਏ, ਘਰ ਨਹੀਂ ਗਏ, ਕਿਸੇ ਨਾਲ ਨਹੀਂ ਬੋਲੇ, ਸ਼ਮਸ਼ਾਨ ਵਿੱਚ ਜਾ ਕੇ ਬਹਿ ਗਏ, ਜਿੱਥੇ ਇਹ ਲੋਕਾਂ ਨੇ ਸ਼ਬਦ ਵਰਤੇ ਕਿ ਪਤਾ ਨਹੀਂ ਇਹਨੂੰ ਕੀ ਹੋ ਗਿਆ। ਹਰਦਾਸ ਪੰਡਿਤ ਆਇਆ, ਭਾਈਆ ਜੈ ਰਾਮ ਜੀ ਲੈ ਕੇ ਆਏ ਹਰਦਾਸ ਪੰਡਿਤ, ਅਤੇ ਹਰਦਾਸ ਪੰਡਿਤ ਨੇ ਨਬਜ ਫੜੀ ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪੰਡਿਤ ਜੀ ਵੈਦ ਜੀ ਤੁਸੀਂ ਕੀ ਕਰ ਰਹੇ ਹੋ? ਕਹਿਣ ਲੱਗੇ ਮੈਨੂੰ ਦੱਸਿਆ ਗਿਆ ਕਿ ਇਹਨੂੰ ਕੋਈ ਰੋਗ ਲੱਗ ਗਿਆ, ਤੁਸੀਂ ਬੋਲਦੇ ਨਹੀਂ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਦੇ। ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਭੋਲਾ ਵੈਦ ਨਾ ਜਾਣੀ, ਵੈਦ ਬਿਲਾਇਆ ਵੈਦ ਕੀ ਪਕੜ ਟੰਡੋਲੇ ਬਾਂ, ਭੋਲਾ ਵੈਦ ਨਾ ਜਾਣੇ ਕਰਕ ਕਲੇਜੇ ਮਾਹੇ। ਇਸ ਵੈਦ ਨੂੰ ਕੀ ਪਤਾ ਹੈ ਵੀ ਜਿਹੜਾ ਰੋਗ ਮੈਨੂੰ ਲੱਗਿਆ ਦੀ ਦਵਾਈ ਤੇਰੇ ਕੋਲ ਨਹੀਂ। ਗੁਰੂ ਨਾਨਕ ਸਾਹਿਬ ਚੁੱਪ ਹੋ ਗਏ। ਕਿਉਂ ਹੋਏ ਚੁੱਪ? ਕਿਉਂਕਿ ਬਾਬਾ ਦੇਖੇ ਧਿਆਨ ਧਰ, ਜਲਦੀ ਸਭ ਪ੍ਰਿਥਵੀ ਦਿਸ ਆਈ। ਗੁਰੂ ਨਾਨਕ ਸਾਹਿਬ ਨੇ ਵੇਖਿਆ ਇੰਨਾ ਬੁਰਾ ਹਾਲ ਪ੍ਰਿਥਵੀ ਦਾ ਹੋਇਆ ਪਿਆ, ਜਿਹਨੂੰ ਠਾਰਨ ਵਾਸਤੇ ਆਏ ਆ। ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਫਿਰ ਕੀ ਕੀਤਾ? ਗੁਰਮੁਖੋ ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ। ਉੱਥੇ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਵੇਖਿਆ ਬਾਜ ਗੁਰੂ ਗੁਵਾਰ ਹੈ, ਹਾਇ ਹਾਇ ਕਰਦੀ ਸੁਣੀ ਲੁਕਾਈ। ਸਾਰੀ ਦੁਨੀਆਂ ਵਿੱਚ ਹਾਹਾਕਾਰ ਮੱਚੀ ਪਈ ਏ, ਗੁਰੂ ਨਾਨਕ ਸਾਹਿਬ ਚੁੱਪ ਨੇ। ਕਈ ਆਏ, ਕਿਸੇ ਨੇ ਆਖਿਆ ਇਹਦੇ ਅੰਦਰ ਸ਼ਮਸ਼ਾਨ ਭੂਮੀ 'ਚ ਬੈਠਾ ਕੋਈ ਭੂਤ ਹੀ ਨਾ ਵੜ ਗਿਆ ਹੋਵੇ। ਕਿਸੇ ਨੇ ਆਖਿਆ ਨਹੀਂ ਨਹੀਂ ਇਹਨੂੰ ਜ਼ਿੰਦਗੀ ਦਾ ਪਤਾ ਹੀ ਨਹੀਂ ਕੁਝ ਰਿਹਾ, ਇਹ ਜ਼ਿੰਦਗੀ ਦੇ ਤਾਲ ਤੋਂ ਖੁੰਝ ਗਿਆ ਹੈ। ਕੋਈ ਆਖਿਆ ਛੱਡੋ ਪਰਾਂ, ਇਹ ਤਾਂ ਵਿਚਾਰਾ ਆਮ ਬੰਦਾ, ਇਹਨੂੰ ਤੰਗ ਕਿਉਂ ਕਰਦੇ ਜੇ? ਗੁਰੂ ਨਾਨਕ ਸਾਹਿਬ ਨੇ ਆਪ ਕਿਹਾ ਦੁਨੀਆਂ ਦੇ ਲੋਕ ਮੈਨੂੰ ਕਹਿੰਦੇ ਨੇ ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਕਹਿੰਦੇ ਨੇ ਵਿਚਾਰਾ ਆਦਮੀ, ਇਹਨੂੰ ਕਿਉਂ ਤੰਗ ਕਰਦੇ ਜੇ? ਪਰ ਇਹਨਾਂ ਲੋਕਾਂ ਨੂੰ ਕੀ ਪਤਾ ਭਇਆ ਦੀਵਾਨਾ, ਸ਼ਾਹਕਾ ਨਾਨਕ ਬੌਰਾਨਾ, ਮੈਂ ਤੇ ਉਸ ਪਰਿਪੂਰਨ ਪਰਮਾਤਮਾ ਦੇ ਸ਼ਾਹ, ਉਸ ਸ਼ਾਹ ਦਾ ਦੀਵਾਨਾ ਹੋ ਗਿਆ, ਇਹਨਾਂ ਨੂੰ ਕੀ ਪਤਾ। ਗੁਰੂ ਨਾਨਕ ਸਾਹਿਬ ਜੀ ਨੇ ਫਿਰ ਉੱਥੇ ਉਦਾਸੀ ਬਸਤਰ ਪਾਏ, ਪ੍ਰਚਾਰ ਫੇਰੀ ਤੇ ਤੁਰਨ ਲੱਗੇ। ਵਿਆਹ ਗੁਰੂ ਨਾਨਕ ਸਾਹਿਬ ਦਾ ਹੋ ਚੁੱਕਾ ਸੀ ਪਹਿਲਾਂ, ਦੋ ਪੁੱਤਰ ਨੇ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ, ਉਹਨਾਂ ਨੂੰ ਲੈ ਕੇ ਮਾਤਾ ਜੀ ਆਏ, ਉਹਨਾਂ ਦੇ ਸਹੁਰਾ ਜੀ ਗੁਰੂ ਨਾਨਕ ਸਾਹਿਬ ਦੇ ਮੂਲ ਚੰਦ ਜੀ ਆਏ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸੱਸ ਆਈ। ਉਹਨਾਂ ਆਖਿਆ ਇਹਨਾਂ ਪੁੱਤਰਾਂ ਨੂੰ ਕੌਣ ਸੰਭਾਲੇਗਾ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਸੰਸਾਰ ਦੇ ਵਿੱਚ ਜਿਹੜੇ ਇੰਨੇ ਪੁੱਤਰ ਮੈਨੂੰ ਰੋਂਦੇ ਕੁਰਲਾਉਂਦੇ ਦਿਸਦੇ ਪਏ ਨੇ, ਉਹਨਾਂ ਦਾ ਮੈਂ ਕੀ ਕਰਾਂ?
ਇਹਨਾਂ ਨੂੰ ਤਾਂ ਪਰਮਾਤਮਾ ਇੱਕ ਕਰਮ ਲੈ ਕੇ ਆਏ ਨੇ, ਇਹ ਆਪਣੇ ਆਪ ਪਲ ਜਾਣਗੇ, ਪਰਮਾਤਮਾ ਇਹਨਾਂ ਦੀ ਪਰਵਰਿਸ਼ ਕਰੇਗਾ। ਗੁਰੂ ਨਾਨਕ ਸਾਹਿਬ ਨੇ ਤੁਰੇ ਉੱਤੇ, ਭਾਈ ਗੁਰਦਾਸ ਜੀ ਕਹਿੰਦੇ ਨੇ, ਤੁਰਨ ਲੱਗਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭੇਖ ਧਾਰਨ ਕੀਤਾ, ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ, ਚੜ੍ਹਿਆ ਸੋਧਨ ਧਰਤ ਲੁਕਾਈ, ਧਰਤੀ ਨੂੰ ਸੋਧਨ ਦਾ ਬੀੜਾ ਗੁਰੂ ਨਾਨਕ ਸਾਹਿਬ ਨੇ ਚੁੱਕਿਆ ਤੇ ਗੁਰੂ ਨਾਨਕ ਸਾਹਿਬ ਨੇ ਧਰਤੀ ਵਿੱਚ ਜਿੱਥੇ ਜਿੱਥੇ ਗਏ ਸੋਧਾ ਕੀਤਾ, ਜਿੱਥੇ ਜਿੱਥੇ ਕੁਰੂਕਸ਼ੇਤਰ ਦੀ ਧਰਤੀ ਤੇ ਨਾਨੂ ਨਾਮ ਦਾ ਪੰਡਿਤ ਉਹ ਆਪਣੇ ਆਪ ਨੂੰ ਗੁਰੂ ਨਾਨਕ ਦੱਸ ਕੇ ਲੋਕਾਂ ਤੋਂ ਆਪਣੀ ਪੂਜਾ ਕਰਵਾ ਰਿਹਾ ਸੀ, ਕਿਉਂਕਿ ਉਹਨੇ ਭਵਿੱਖਤ ਪੁਰਾਣ ਵਿੱਚ ਇਹ ਸ਼ਬਦ ਪੜ੍ਹੇ ਸਨ ਕਿ ਕਲਯੁਗ ਦੇ ਵਿੱਚ ਇੱਕ ਵਾਰ ਨਿਰੰਕਾਰ ਦਾ ਸਵਰੂਪ ਆਏਗਾ ਜਿਹਨੂੰ ਦੁਨੀਆਂ ਵਿੱਚ ਕੋਈ ਜਿੱਤਣ ਵਾਲਾ ਨਹੀਂ ਹੋਏਗਾ, ਤੇ ਉਸ ਪੰਡਿਤ ਨੇ ਉਹ ਸ਼ਬਦ ਪੜ੍ਹ ਕੇ ਆਪਣੇ ਆਪ ਨੂੰ ਸਿੱਧ ਕਰ ਲਿਆ ਤੇ ਸਾਰਿਆਂ ਨੂੰ ਜਿੱਤਣ ਲੱਗ ਪਿਆ। ਪਰ ਗੁਰੂ ਨਾਨਕ ਸਾਹਿਬ ਜਦੋਂ ਉੱਥੇ ਗਏ ਤੇ ਗੁਰਮੁਖੋ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਉਹ ਝੁਕਿਆ। ਤੇ ਇੱਥੇ ਮੈਂ ਇੱਕ ਬੇਨਤੀ ਆਪ ਜੀ ਨੂੰ ਕਰਾਂਗਾ, ਸਮਾਪਤੀ ਵੱਲ ਮੈਂ ਆਉਣਾ, ਕਿ ਆਪਣੇ ਵਿੱਚ ਵਿਵਾਦ ਬਹੁਤ ਖੜਾ ਹੋ ਗਿਆ ਤੇ ਗੁਰੂ ਨਾਨਕ ਸਾਹਿਬ ਦਾ ਜੇ ਗੁਰਪੁਰਬ ਮਨਾਉਂਦੇ ਹਾਂ ਤੇ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੁਰੂ ਨਾਨਕ ਸਾਹਿਬ ਨੇ ਕਦੇ ਵਿਵਾਦ ਨਹੀਂ ਕੀਤਾ, ਉਹਨਾਂ ਨੇ ਕੇਵਲ ਸੰਵਾਦ ਕੀਤਾ। ਅਸੀਂ ਕੀ ਕਰਨੇ ਹਾਂ, ਮੈਨੂੰ ਕਿਸੇ ਨੇ ਗੱਲ ਦੱਸ ਦਿੱਤੀ ਦੂਜੇ ਬਾਰੇ ਕਿ ਤੇਰੇ ਬਾਰੇ ਉਹਨੇ ਇੰਝ ਗੱਲ ਕੀਤੀ ਜਾਂ ਫਲਾਣਾ ਬੰਦਾ ਆਹ ਗੱਲ ਕਹਿੰਦਾ, ਅਸੀਂ ਉਹਦੇ ਖਿਲਾਫ਼ ਹੋ ਗਏ। ਪਰ ਗੁਰੂ ਨਾਨਕ ਸਾਹਿਬ ਨੇ ਇੰਟਰਫੇਸ ਡਿਸਕਸ਼ਨ ਦੀ ਸ਼ੁਰੂਆਤ ਕੀਤੀ, ਆਹਮੋ ਸਾਹਮਣੇ ਬਹਿ ਕੇ ਗੱਲ ਕਰਨ ਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਨੇ ਕੀਤੀ। ਜਦੋਂ ਪੰਡਿਤ ਨੇ ਜਨੇਊ ਪਾਉਣ ਲੱਗੇ ਉਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਚਿਰ ਵਿਰੋਧ ਨਹੀਂ ਕੀਤਾ ਜਿੰਨਾ ਚਿਰ ਜਨੇਊ ਲੈ ਕੇ ਸਾਹਮਣੇ ਪੰਡਿਤ ਨਹੀਂ ਆਇਆ। ਅਕਸਰ ਤਿਆਰੀਆਂ ਹੋਈਆਂ ਹੋਣਗੀਆਂ, ਅਕਸਰ ਘਰ ਦੇ ਵਿੱਚ ਫੰਕਸ਼ਨ ਰੱਖਿਆ ਗਿਆ, ਰਿਸ਼ਤੇਦਾਰ ਆਏ, ਪਤਾ ਤਾਂ ਗੁਰੂ ਨਾਨਕ ਸਾਹਿਬ ਨੂੰ ਪਹਿਲਾਂ ਹੀ ਸੀ, ਪਰ ਗੁਰੂ ਨਾਨਕ ਸਾਹਿਬ ਨਹੀਂ ਬੋਲੇ। ਜਦੋਂ ਸਾਰੇ ਜੁੜ ਗਏ, ਜਨੇਊ ਨੂੰ ਵੱਟ ਚੜਾ ਕੇ ਲਿਆਂਦਾ ਗਿਆ ਗੁਰੂ ਨਾਨਕ ਸਾਹਿਬ ਨੂੰ ਪਾਉਣ ਲਈ, ਉਦੋਂ ਗੁਰੂ ਨਾਨਕ ਸਾਹਿਬ ਨੇ ਆਖਿਆ, ਇਹਦਾ ਕੀ ਫਾਇਦਾ? ਕਹਿਣ ਲੱਗੇ ਜੀ, ਇਹਨੂੰ ਪਾਉਣ ਦੇ ਨਾਲ ਬੰਦਾ ਧਰਮੀ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਤੁਸੀਂ ਤੇ ਮੇਰਾ ਕੰਮ ਹੀ ਸੌਖਾ ਕਰਤਾ, ਮੈਂ ਪਿਤਾ ਜੀ ਨੂੰ ਕਹਿ ਕੇ ਉੱਨ ਮੰਗਾਉਂਦਾ ਵਾਂ, ਮੈਂ ਸੂਤ ਮੰਗਾਉਂਦਾ, ਮੈਂ ਕਪਾਹ ਮੰਗਾਉਂਦਾ, ਤੁਸੀਂ ਇਹਦਾ ਜਨੇਊ ਬਣਾ ਦਿਓ, ਸਾਰੀ ਦੁਨੀਆਂ ਨੂੰ ਪਾ ਦਿੰਦੇ, ਸਾਰੀ ਦੁਨੀਆਂ ਧਰਮੀ ਹੋ ਜਾਏਗੀ। ਗੁਰੂ ਨਾਨਕ ਸਾਹਿਬ ਨੂੰ ਪੰਡਿਤ ਜੀ ਕਹਿਣ ਲੱਗੇ, ਨਹੀਂ, ਇਹਨੂੰ ਖਾਸ ਜਾਤੀ ਦੇ ਲੋਕ ਹੀ ਪਾ ਸਕਦੇ। ਗੁਰੂ ਨਾਨਕ ਸਾਹਿਬ ਨੇ ਆਖਿਆ, ਖਾਸ ਜਾਤੀ ਦੇ ਵਿੱਚ ਇੱਕ ਖਾਨਦਾਨ ਦੇ ਸਾਰੇ ਪਾ ਸਕਦੇ ਨੇ? ਉਹਨਾਂ ਆਖਿਆ, ਜੀ ਬਿਲਕੁਲ, ਇੱਕ ਖਾਨਦਾਨ ਦੇ ਸਾਰੇ ਪਾ ਸਕਦੇ ਨੇ। ਫਿਰ ਗੁਰੂ ਨਾਨਕ ਸਾਹਿਬ ਨੇ ਆਖਿਆ, ਸਭ ਤੋਂ ਪਹਿਲਾਂ ਮੇਰੀ ਵੱਡੀ ਭੈਣ ਬੇਬੇ ਨਾਨਕੀ ਨੂੰ ਪਾਓ। ਉਹਨਾਂ ਆਖਿਆ, ਇਸਤਰੀ ਨਹੀਂ ਪਾ ਸਕਦੀ। ਗੁਰੂ ਨਾਨਕ ਸਾਹਿਬ ਨੇ ਆਖਿਆ, ਜਿਹੜਾ ਧਰਮ ਅਲੱਗ ਅਲੱਗ ਕਰਕੇ ਨਫ਼ਰਤ ਫੈਲਾਵੇ ਇਹ ਕਦੇ ਧਰਮ ਨਹੀਂ ਹੋ ਸਕਦਾ। ਉਹਨਾਂ ਆਖਿਆ, ਫਿਰ ਕਿਹੜਾ ਜਨੇਊ ਮੇਰੇ ਕੋਲ ਹੈ, ਜਨੇਊ ਤੁਸੀਂ ਪਾਓ, ਉਹਦੇ ਨਾਲ ਧਰਮ ਚੱਲੇਗਾ। ਉਹਨਾਂ ਆਖਿਆ, ਕਿਹੜਾ ਤੇਰੇ ਜਨੇਊ? ਗੁਰੂ ਨਾਨਕ ਸਾਹਿਬ ਨੇ ਆਖਿਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਦ ਵੱਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਇਹ ਜਨੇਊ ਤੂੰ ਪਾ ਲੈ, ਸਾਰੀ ਦੁਨੀਆਂ ਨੂੰ ਪਵਾ ਦਿਓ, ਜਿਹਦੇ ਅੰਦਰ ਦਇਆ ਆ ਗਈ, ਜਿਹਦੇ ਅੰਦਰ ਸੱਚ ਆ ਗਿਆ, ਜਿਹਦੇ ਅੰਦਰ ਸੰਤੋਖ ਆ ਗਿਆ। ਜੇ ਇਸ ਚੀਜ਼ ਨੂੰ ਦੁਨੀਆਂ ਧਾਰਨ ਕਰ ਲੈਗੀ, ਨਫ਼ਰਤ ਆਪੇ ਖਤਮ ਹੋ ਜਾਏਗੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਜਿੱਥੇ ਵੀ ਗਏ, ਵੇਖੋ, ਉਹਨਾਂ ਲੋਕਾਂ ਨਾਲ ਚਰਚਾ ਕੀਤੀ, ਉਹਨਾਂ ਲੋਕਾਂ ਦੇ ਨਾਲ ਗੱਲ ਕੀਤੀ ਜਿਹੜੇ ਬਿਲਕੁਲ ਉਲਟ ਸਨ। ਅਸੀਂ ਤੇ ਅਹੁਦਿਆਂ 'ਚ ਕਰਨੀ ਹੁੰਦੀ ਨਾ ਗੱਲਬਾਤ, ਅਹੁਦਿਆਂ 'ਚ ਵਿਚਾਰ ਕਰਨੀ, ਉਹ ਲੋਕਾਂ ਦੀ ਮਨੌਤ ਵੱਖਰੀ। ਪਰ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਸਾਹਮਣੇ ਜਾ ਕੇ ਸੰਵਾਦ ਕੀਤਾ, ਵਿਵਾਦ ਨਹੀਂ ਕੀਤਾ, ਝਗੜਾ ਨਹੀਂ ਕੀਤਾ। ਤੇ ਜਿੱਥੇ ਜਿੱਥੇ ਵੀ ਗੁਰੂ ਨਾਨਕ ਦੀ ਬਾਣੀ ਆਈ, ਸੰਵਾਦ ਗੁਰੂ ਨਾਨਕ ਸਾਹਿਬ ਨੇ ਕੀਤਾ, ਉੱਥੇ ਉੱਥੇ ਉਹਨਾਂ ਲੋਕਾਂ ਨੇ ਆਖਿਆ, ਧੰਨ ਨਾਨਕ ਤੇਰੀ ਵੱਡੀ ਕਮਾਈ। ਤੇ ਗੁਰੂ ਨਾਨਕ ਸਾਹਿਬ ਵੱਡੇ ਨੇ, ਕਿਉਂ ਵੱਡੇ ਨੇ ਗੁਰੂ ਨਾਨਕ ਸਾਹਿਬ? ਗੁਰੂ ਨਾਨਕ ਦਾ ਵਿਹੜਾ ਏਡਾ ਵੱਡਾ ਹੈ, ਦੁਨੀਆਂ ਦੇ ਵਿੱਚ ਇੱਕ ਫਾਰਸੀ ਦੇ ਵਿੱਚ ਸ਼ਬਦ ਉਚਾਰਨ ਕਰ ਰਿਹਾ ਹੈ ਉਹਨੂੰ ਵੀ ਗੁਰੂ ਨਾਨਕ ਸਾਹਿਬ ਆਪਣੇ ਵਿਹੜੇ ਵਿੱਚ ਸੱਦ ਰਹੇ ਨੇ। ਇੱਕ ਪੰਡਿਤ ਦੇ ਉਹ ਸੰਸਕ੍ਰਿਤ ਵਿੱਚ ਸ਼ਬਦ ਉਚਾਰਨ ਕਰ ਰਿਹਾ, ਪ੍ਰਮਾਦ ਪੁਰਖ ਮਨੋ ਪਿਮੰਗ ਸਤਾਦ ਭਾਵ ਰਤਨ, ਗੁਰੂ ਨਾਨਕ ਸਾਹਿਬ ਉਹਨੂੰ ਵੀ ਸੱਦਾ ਦੇ ਰਹੇ ਨੇ। ਇੱਕ ਚਮਾਰ ਜਾਤੀ ਦਾ ਹੋ ਕੇ ਚਮੜਿਆਂ ਦੀਆਂ ਜੁੱਤੀਆਂ ਬਣਾਉਂਦਾ ਹੈ ਤੇ ਉਹਨੂੰ ਵੀ ਗੁਰੂ ਨਾਨਕ ਸਾਹਿਬ ਆਪਣੇ ਵਿਹੜੇ ਵਿੱਚ ਸੱਦਾ ਦਿੰਦੇ ਨੇ। ਇੱਥੇ ਪੰਡਿਤ ਨੂੰ ਬੁਲਾ ਲਿਆ, ਇੱਥੇ ਚਮਾਰ ਨੂੰ ਬੁਲਾ ਲਿਆ, ਇੱਥੇ ਨਾਈ ਨੂੰ ਬੁਲਾ ਲਿਆ, ਇੱਥੇ ਮੁਸਲਮਾਨ ਨੂੰ ਬੁਲਾ ਲਿਆ, ਸਾਰਿਆਂ ਨੂੰ ਬੁਲਾ ਕੇ ਆਪਣੇ ਕੋਲ ਬਿਠਾਇਆ। ਇਸੇ ਕਰਕੇ ਸਤਿਗੁਰੂ ਨਾਨਕ ਸਭ ਤੋਂ ਵੱਡਾ ਹੈ।
ਸਾਰਿਆਂ ਤੋਂ ਵੱਡੇ ਨੇ ਗੁਰੂ ਨਾਨਕ ਸਾਹਿਬ। ਤੇ ਯਾਦ ਰੱਖਿਆ ਜੇ ਗੁਰਮੁਖੋ ਦੁਨੀਆਂ ਵਿੱਚ ਇੱਕ ਧਰਮ ਦੇ ਅਨੁਆਈ ਹੀ ਉਹਨੂੰ ਮੰਨਦੇ ਨੇ। ਅੱਜ ਸਿੱਧ ਹੋ ਗਿਆ 550 ਸਾਲੇ ਤੇ ਕਿ ਗੁਰੂ ਨਾਨਕ ਨੂੰ ਸਾਰੀ ਕਾਇਨਾਤ ਮੰਨਦੀ। ਮੁਸਲਮਾਨਾਂ ਗੁਰੂ ਨਾਨਕ ਸਾਹਿਬ ਦੀਆਂ ਵਡਿਆਈਆਂ ਕੀਤੀਆਂ ਜੀ, ਆਪ ਜੀ ਨੇ ਵੇਖਿਆ। ਹਿੰਦੂਆਂ ਨੇ ਕੀਤੀਆਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਗੁਰਪੁਰਬ ਇਰਾਕ ਦੇ ਵਿੱਚ ਮਨਾਇਆ ਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਜਾਣਨ ਵਾਸਤੇ ਸਪੈਸ਼ਲ ਇਰਾਨ ਤੋਂ ਆਏ ਹਰਿਮੰਦਰ ਸਾਹਿਬ ਨਾਲ ਆਖਿਆ, ਅਸੀਂ ਗੁਰੂ ਨਾਨਕ ਦੇ ਜੀਵਨ ਬਾਰੇ ਜਾਣਨਾ ਚਾਹੁੰਦੇ ਹਾਂ, ਸਾਡੇ ਅੰਦਰ ਚਾਹ ਪੈਦਾ ਹੋਇਆ ਹੈ। ਗੁਰਮੁਖੋ ਇੱਕ ਨਾ ਇੱਕ ਦਿਨ ਜ਼ਰੂਰ ਆਏਗਾ। ਗੁਰੂ ਨਾਨਕ ਸਾਹਿਬ ਨੇ ਇੱਕ ਦਾ ਹੋਕਾ ਦਿੱਤਾ ਤੇ ਸਾਰਾ ਸੰਸਾਰ ਇੱਕ ਦਿਨ ਇੱਕ ਜ਼ਰੂਰ ਹੋਏਗਾ। ਗੁਰੂ ਨਾਨਕ ਸਾਹਿਬ ਦੀ ਰਹਿਮਤ ਵਰਤੇਗੀ। ਆ ਹੁਣ ਦਾਸ ਦਾ ਸਮਾਂ ਸਮਾਪਤ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਜੇ ਆਪਾਂ ਗੁਰੂ ਨਾਨਕ ਦੇ ਸਿੱਖ ਹਾਂ, ਸਭ ਤੋਂ ਪਹਿਲੇ ਨੰਬਰ 'ਤੇ ਆਪਣੇ ਅੰਦਰ ਪਿਆਰ ਪੈਦਾ ਕਰੀਏ। ਦੂਜੀ ਗੱਲ ਇਹ ਹੈ ਵੀ ਇਹ ਗੱਲ ਨੂੰ ਧਾਰਨ ਕਰੀਏ ਕਿ ਗੁਰੂ ਨਾਨਕ ਸਾਹਿਬ ਨੂੰ ਕੌਡਾ ਰਾਕਸ਼ ਬੰਦੇ ਤਲ ਕੇ ਖਾਂਦਾ ਪਸੰਦ ਨਹੀਂ। ਬਾਅਦ ਵਿੱਚ ਸੰਤ ਬਣਿਆ ਹੋਇਆ ਕੌਡਾ ਗੁਰੂ ਨਾਨਕ ਨੂੰ ਪਸੰਦ ਹੈ। ਬੰਦਿਆਂ ਨੂੰ ਮਾਰ ਕੇ ਲੁੱਟਣ ਵਾਲਾ ਠੱਗ ਸੱਜਣ ਪਸੰਦ ਨਹੀਂ। ਲੋਕਾਂ ਦੀ ਸੇਵਾ ਕਰਕੇ ਖੁਸ਼ੀਆਂ ਲੈਣ ਵਾਲਾ ਸੱਜਣ ਸੰਤ ਪਸੰਦ ਹੈ। ਅਤੇ ਉਹਦੀ ਰੋਟੀ ਵਿੱਚੋਂ ਖੂਨ ਨਚੜਦਾ ਮਲਕ ਭਾਗੋ ਪਸੰਦ ਨਹੀਂ। ਗੁਰੂ ਨਾਨਕ ਨੂੰ ਕਿਰਤ ਕਰਨ ਵਾਲਾ ਭਾਈ ਲਾਲੋ ਪਸੰਦ ਹੈ। ਆਪਣੇ ਜੀਵਨ ਵਿੱਚ ਗੁਰੂ ਨਾਨਕ ਸਾਹਿਬ ਦੇ ਇਹਨਾਂ ਗੁਣਾਂ ਨੂੰ ਧਾਰਨ ਕਰੀਏ ਅਤੇ ਹਜ਼ੂਰ ਸੱਚੇ ਪਾਤਸ਼ਾਹ ਦੇ ਦਰਸ਼ਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਕਰੀਏ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਰੱਥ ਨੇ, ਮੇਰੀ ਜ਼ਬਾਨ ਅਧੂਰੀ ਹੈ, ਮੈਂ ਅਧੂਰਾ ਵਾਂ, ਮੇਰਾ ਗੁਰੂ ਪੂਰਾ ਹੈ, ਮੈਂ ਕਦੇ ਵੀ ਆਪਣੇ ਗੁਰੂ ਨੂੰ ਪੂਰਾ ਬਿਆਨ ਨਹੀਂ ਕਰ ਸਕਦਾ। ਇਸ ਲਈ ਜੋ ਮੈਂ ਬੋਲਿਆ ਇਹਦੇ ਵਿੱਚ ਕਿੰਨੀਆਂ ਹੀ ਗਲਤੀਆਂ ਹੋਈਆਂ ਹੋਣਗੀਆਂ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਆਪ ਸੰਗਤਾਂ ਅਸੀਸ ਬਖਸ਼ਿਓ, ਅਸੀਂ ਕਹਿਣ ਵਾਲੇ ਆਪਣੀਆਂ ਕਈਆਂ ਗੱਲਾਂ 'ਤੇ ਚੱਲ ਸਕੀਏ। ਸਤਿਗੁਰੂ ਜੀ ਦੀਆਂ ਚੰਗੀਆਂ ਗੱਲਾਂ ਨੂੰ ਹਿਰਦੇ 'ਚ ਵਸਾ ਲੈਣਾ ਜੀ, ਦਾਸ ਦੀਆਂ ਗਲਤੀਆਂ ਨੂੰ ਵਿਸਾਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।